जी हाँ, मेरे नाल समीप सिंह गुमटाला ने, उन्होंने आप गल की करनी है। एक तो अमृतसर एयरपोर्ट की जिदा मैं हैडलाइनस किया कि मई च इंडिया का सैकंड लार्जेस्ट एयरपोर्ट रहा है इंटरनेशनल फ्लाइट चलाने और अमृतसर एयरपोर्ट अज भी साक्षा हो रही ने, हालांकि दुनिया भर के जोड़े पंजाबी बैठे ने उन्होंने दुनिया के बाकी लोगों जोड़ने वास्ते बहुत वड्डा जिहड़ा हमला मार रहा। इस वक्त हर तरह की फैसिलिटी हैगी है, की कारण है और दूसरा फ्लाइट जिहड़ियां उन्होंने पॉसिबिलिटी की है बनना। सुनील जी बहुत बहुत स्वागत तुहाडा साउथ एशियन वॉइस से, वेलकम जी, सत श्रीकाल। सत श्रीकाल जी सारे सुनने वाले नूं, बहुत बहुत धन्यवाद तुहाडा गुमटाला साहब, थैंक यू तुहाडा, तुसीं सवेरे सवेरे साडे नाल जुड़दे हो और असीं एप्रीशिएट करदे हां ऑन बिहाफ ऑफ सारे कैनेडियन, खास तौर पर टोरंटोनियन, कि तुसीं बिल्कुल निष्काम सेवा करदे हो और सल्यूट करदे हां तुहानूं। धन्यवाद जी, बहुत बहुत ये साडा सारे दा फर्ज है जी कि किसी ना किसी दी भावें कोई सेवा हो जाए ते जरूर अपने लिए कम्युनिटी लिए असीं काम करदे रहिए, ते जिहदे नाल साडा कोई पॉजिटिव डिवेलपमेंट होंदी है। मैं तो वैसे चलो ज्यादा इस गल ते टाइम ना वेस्ट करिए, गुरु रामदास की नगरी नूं तुसीं बिलोंग करदे हो, गुरु रामदास साहिब दी कृपा है कि तुसीं उस नगरी नूं डिवेलप कर लई, उहदी कोशिश करदे हो, हालांकि इहदे विच सब दा भला है बट फिर भी ये गल कहनी साफ करनी अजे भी लगती सानू थोड़ी मुश्किल लगती है कि सारे नूं इस गल दस सकीए कि इहदे विच साडा सारिआं दा, सारे पंजाबीआं दा, समुची पंजाबीआं दा जिहड़ा भला। सिंह जी पहला तो तुसीं मैनूं इह दस्सो कि जिन्ने भी साडे भैण भाई जे फसे ने अजे भी साडा डाटा जिहड़ा काफी हाई है इंडिया च, जिहड़े पी आर जां सिटीजन फसे ने ओह कैनेडा वापस आना चाहुंदे ने, किहड़ियां किहड़ियां फ्लाइट दी ऑप्शन अवेलेबल है? हाँ जी, इस वक्त जी जो जिस तरह कतर एयरवेज नाल जिस तरह ताडे कैनेडा दे हाई कमीशन जिस तरह भी उन्होंने फ्लाइट कीतीआं सी ऑनलाइन बुकिंग वह तो चल रही है 31 जुलाई तक, तो कुछ एयर इंडिया की फ्लाइट है 25 जुलाई को जी दिल्ली टोरंटो फिर दिल्ली फिर अमृतसर है, वह जिस तरह आम उन्होंने टिकटा सारिया मुक गई, पर हाले कोई नवी जानकारी नहीं आई कि अगस्त में किस तरह ताडे जिहड़ियां सिद्धियां जे कोई आ सके ते ओ फ्लाइट्स किस तरह ने एयर इंडिया दी, उस बारे अजे कोई जानकारी नहीं है। अमेरिका उन्होंने 180 फ्लाइट 31 अगस्त तक 5 शहरों नूं सिद्धियां लाउणियां है, ते उत्थे जिहड़े जे ओ फ्लाइट दी टिकट मिलदी है ते अमेरिका तक आके जे किसी को ताडे को वीजा हैगा जां ओह सिटीजन ने कैनेडा दे ओह इत्थों फिर अमेरिका तो कैनेडा वल नूं जा सकदे ने वक्री टिकट लैके। दूजी ऑप्शन यह हुई है कि जिहड़े अगे KLM एयर फ्रांस दी जिहड़ियां फ्लाइट्स हन पर उहदे विच PR ही जिहड़े जा सकते समझ लो स्पाउस जां ओह सिटीजन ने, ते ओह ऑप्शन चल रही है, ते बाकी हाले जिहड़ियां नवीआं फ्लाइट्स, उम्मीद है कि मैं इत्थे एक गल टैक्निकल पॉइंट दसांगा कि भारत सरकार ने कहा वा कि असीं डिमांड दे हिसाब नाल हर कंट्री नाल नवे हवाई समझौते करांगे, पुराने समझौते जो हैगे सी पर हुण हाल दी घड़ी उन्होंने जिस तरह अमेरिका की डिमांड बड़ी है ते उन्होंने अमेरिका नूं यूनाइटेड एयरलाइंस जा रही है, इसे तरह मैं कहांगा कि सानू हुण यह बेनती करनी चाहिए है कि जे कतर की फ्लाइट दिल्लीओ आ रही है, दिल्लीओ दोहा उन्होंने परमिशन दी उन्होंने 3 दिन, इसे तरह अगस्त में जे उन्होंने बबल जोन बनाना है तो असी अपनी रिक्वेस्ट जरूर पाईए कतर नूं भी पाईए, तो इतने अपने रिप्रजेंटेटिव भी बेनती करिए कि वह कतर नूं कहन कि वह डिमांड उत्थे भारत सरकार नाल भी करन कि साडे कोल डिमांड हैगी है अमृतसर तो, अमृतसर तो 2 या 3 दिन, पर उहदे विच स्टेट गवर्नमेंट नूं भी देखना पएगा क्योंकि जिहड़े लोकी जाणगे आउणगे उन्होंने भी परमिशन की लड़ हैगी, पर जरूर यह गल सू हम पहुंचानी चाहिए है कि जे कतर दिल्ली तो आ रही है, दिल्ली तो दोहा लैके तो कैनेडियन आ रही बोले पंजाबी ने, तो हाले भी साढ़े को नंबर है जे अमृतसर तो हफ्ते 2 या 3 दिन अमृतसर दोहा की फ्लाइट लई परमिशन मिले, जोड़े बबल जोन बनाए जा रहे हैं इंडिया वालों के उहदे विच अमृतसर तो कुछ फ्लाइट जा भी रही ने, उस हिसाब न अमृतसर तो दोहा की जो मिल जाए फिर दोहा तो टोरंटो ऑलरेडी जी फ्लाइट चल रही है कतर एयरवेज की, उस हिसाब से सानू हुण बेनती भेजनी पेगी भावे इंडिया नूं भेजती है भावे कतर नूं भेजिए, तो भावे तुसीं इत्थे भी गल करो सारिआं नाल अपने की इस तरह जे दिल्ली तो दोहा फ्लाइट चल रही है तो इस फ्लाइट नूं अमृतसर दोहा ते दोहा टोरंटो भी होना चाहिए। सुनील जी जिहड़ा भाईचारा साडा है वह इस नूं किद्दां एप्लीकेबल करवा सकदा, किद्दां अपनी मंग जिहड़ी रख सकदा है, ਤੁਸੀਂ ਕਹਿੰਦੇ ਆਪਾਂ ਕੋਸ਼ਿਸ਼ ਕਰੀਏ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਰੇਡੀਓ ਟੀਵੀ ਤੇ ਆਪਣਾ ਸਮਾਂ ਵੀ ਦੇ ਰਹੇ ਹਾਂ ਔਰ ਸਾਡਾ ਦੇਣਾ ਬਣਦਾ ਵੀ ਹੈ ਕਿਉਂਕਿ ਅਸੀਂ ਭਾਈਚਾਰੇ ਦੇ ਕਰਜ਼ਦਾਰ ਹਾਂ ਤੇ ਸਾਨੂੰ ਮਾਨ ਸਤਿਕਾਰ ਦਿੰਦੇ ਆ। ਲੋਕ ਕੀ ਕਰ ਸਕਦੇ ਨੇ, ਕੀ ਲਿਖਣ, ਕਿੱਥੋਂ ਲਿਖਣ ਜਿਹਦੇ ਨਾਲ ਇਸ ਗੱਲ ਦਾ ਸਾਡੇ ਜਿਹੜੇ ਸਰਕਾਰਾਂ ਤੱਕ ਜਾਵੇ ਕਿ ਸਾਡੀ ਇਹ ਡਿਮਾਂਡ ਹੈ? ਹਾਂਜੀ ਜ਼ਰੂਰ, ਜਿਸ ਤਰ੍ਹਾਂ ਅੱਗੇ ਦੇਖੋ ਜੀ ਜਦੋਂ ਤਾਲਾਬੰਦੀ ਹੋਈ ਸਾਰੀ ਇੱਕ ਸਾਂਝੇ ਪਲੇਟਫਾਰਮ ਕਾਫੀ ਡਿਮਾਂਡ ਗਈ ਤੇ ਉੱਚ ਲੋਕਾਂ ਨੇ ਜਿਹੜੇ ਜਿਹੜੇ
ਜਿਹੜੇ ਲਿਖਦੇ ਨੇ ਰੈਗੂਲਰਲੀ ਲੈਟਰ ਲਿਖਦੇ ਨੇ ਉਹਨਾਂ ਨੂੰ ਇਹੋ ਡਿਮਾਂਡ ਹੈ ਕਿ ਜਿਸ ਤਰ੍ਹਾਂ ਹੁਣ ਸਾਨੂੰ ਫਲਾਈਟ ਦਿੱਤੀ ਗਈ ਹੈ ਕੈਨੇਡਾ ਇਨ ਇੰਡੀਆ ਜਾਂ ਹਾਈ ਕਮਿਸ਼ਨ ਵੱਲੋਂ ਜਿਸ ਤਰ੍ਹਾਂ ਵੀ ਕਰਕੇ ਫਲਾਈਟ ਕਰਵਾਈਆਂ ਗਈਆਂ ਜਾਂ ਕਤਰ ਨੇ ਕਿਸ ਤਰ੍ਹਾਂ ਨੇ ਜਿਹਨੇ ਵੀ ਕੀਤੀਆਂ ਉਹ ਇਸ ਤਰ੍ਹਾਂ ਕਰਕੇ ਪਰ ਉਹਦੇ ਵਿੱਚ ਮੈਂ ਕਹਾਂਗਾ ਗਵਰਨਮੈਂਟ ਓਬਵੀਅਸਲੀ ਕੈਨੇਡਨ ਗਵਰਨਮੈਂਟ ਦਾ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹ ਫਲਾਈਟ ਤੁਹਾਨੂੰ ਦੇ ਰਹੇ ਹਾਂ ਤੇ ਉਹਦੇ ਵਿੱਚ ਜ਼ਰੂਰ ਲਿਖਣ ਆਪਣੇ ਰਿਪ੍ਰੈਜੈਂਟੇਟਿਵ ਨੂੰ ਅਸੀਂ ਵੀ ਆਪਣੇ ਵੱਲੋਂ ਕਤਰ ਏਅਰਵੇਜ਼ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਅੰਮ੍ਰਿਤਸਰੋਂ ਵੀ ਰਿਕੁਐਸਟ ਕਰੋ ਤੇ ਨਾਲ ਦੀ ਨਾਲ ਭਾਰਤ ਸਰਕਾਰ ਨੂੰ ਵੀ ਕਹਾਂਗੇ ਕਿ ਕਤਰ ਏਅਰਵੇਜ਼ ਨੂੰ ਜਾਂ ਕਿਸੇ ਹੋਰ ਨੂੰ ਸਾਨੂੰ ਅੰਮ੍ਰਿਤਸਰ ਤੋਂ ਫਲਾਈਟਾਂ ਦਿੱਤੀਆਂ ਜਾਣ ਹੋਰ ਤੇ ਇਹਦੇ ਵਿੱਚ ਤੁਸੀਂ ਇੰਡੀਅਨ ਹਾਈ ਕਮਿਸ਼ਨ ਨੂੰ ਵੀ ਰਿਕੁਐਸਟ ਕਰ ਸਕਦੇ ਤੇ ਇੰਡੀਅਨ ਗਵਰਨਮੈਂਟ ਨੂੰ ਵੀ ਕਰ ਸਕਦੇ ਆ ਲੈਟਰ ਪਾ ਕੇ ਅੱਜ ਕੱਲ ਟਵੀਟ ਹੈ ਫੇਸਬੁੱਕ ਹੈ ਪਰ ਮੇਨ ਜਿਹੜਾ ਜ਼ਰੀਆ ਹੈ ਟਵਿੱਟਰ ਦਾ ਹੈ ਉੱਥੇ ਉਹ ਸਾਰਾ ਕੁਝ ਕਰ ਸਕਦੇ ਆ ਪਰ ਨਾਲ ਦੀ ਨਾਲ ਮੈਂ ਇਹ ਗੱਲ ਕਹਾਂਗਾ ਕਿ ਅਸੀਂ ਜਿਹੜੀ ਤੁਸੀਂ ਹੁਣੇ ਗੱਲ ਕਹੀ ਕਿ ਇੱਕ ਜੁਆਇੰਟ ਜਿਹੜਾ ਕੰਮ ਕੀਤਾ ਗਿਆ ਰਿਕੁਐਸਟ ਭੇਜੀ ਗਈ ਰਿਕੁਐਸਟ ਭੇਜ ਕੇ ਦੇਖੋ 25 ਫਲਾਈਟਸ ਟੋਟਲ ਜਿਹੜੀਆਂ ਨੇ ਕੈਨੇਡਾ ਦੀ ਗਵਰਨਮੈਂਟ ਨੇ ਅੰਮ੍ਰਿਤਸਰੋਂ ਅਰੇਂਜ ਕਰਵਾਈਆਂ ਤੇ ਜਿਹੜਾ ਪੂਰਾ ਡੇਟਾ ਸਾਡੇ ਕੋਲ ਹੈਗਾ ਤਕਰੀਬਨ 7516 ਸਵਾਰੀਆਂ ਅੰਮ੍ਰਿਤਸਰ ਤੋਂ ਕੈਨੇਡਾ ਲਈ ਜਿਹੜੇ ਵੈਂਕੂਵਰ ਟੋਰਾਂਟੋ ਤੇ ਮੌਂਟਰੀਅਲ ਲਈ ਆਈਆਂ ਅਪ੍ਰੈਲ ਮਈ ਚ ਵਿੱਚ ਤੇ ਇਸੇ ਤਰ੍ਹਾਂ ਇੰਗਲੈਂਡ ਵੀ ਤਕਰੀਬਨ 8,500 ਲੋਕ ਗਏ ਤੇ ਇਹ ਸਾਰਾ ਜਿਹੜਾ ਕੰਮ ਡਿਮਾਂਡ ਗਈ ਉਹਦੇ ਕਰਕੇ ਮਈ ਚ ਜਿੱਥੇ ਕਿ ਮੈਂ ਕਹਾਂਗਾ ਜਦੋਂ ਅਪ੍ਰੈਲ ਵਿੱਚ ਪੂਰੇ ਜਿਹੜੇ ਕਮਰਸ਼ੀਅਲ ਫਲਾਈਟ ਨੇ ਭਾਰਤ ਦੀਆਂ ਜਹਾਜ਼ ਗਰਾਊਂਡਡ ਸਨ ਤੇ ਉੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਰੋਜ਼ਾਨਾ ਇੱਕ ਜਾਂ ਦੋ ਉਡਾਨਾਂ ਜਿਹੜੀਆਂ ਭਾਵੇਂ ਇੰਗਲੈਂਡ ਦੀਆਂ ਹੋ ਗਈਆਂ ਭਾਵੇਂ ਕੈਨੇਡਾ ਦੀ ਹੋ ਗਈਆਂ ਇਹ ਚੱਲਦੀਆਂ ਰਹੀਆਂ ਸੋ ਇਹ ਇਸ ਤੋਂ ਪਤਾ ਲੱਗਦਾ ਹੈ ਕਿ ਸਾਡੇ ਲਈ ਕਿੰਨਾ ਮਹੱਤਵਪੂਰਨ ਰਿਹਾ ਏਅਰਪੋਰਟ ਕਿਉਂਕਿ ਪਹਿਲੀ ਗੱਲ ਤੇ ਅਸੀਂ ਚਲੋ ਜਾਣੇ ਆ ਉੱਥੇ ਆਪਣੇ ਅਸੀਸਾਂ ਜਾਂ ਨਤਮਸਤਕ ਹੋਣ ਹਰਿਮੰਦਰ ਸਾਹਿਬ ਪਰ ਜਿਹੜੇ ਲੋਕ ਕਦੀ ਗਏ ਵੀ ਨਹੀਂ ਸਨ ਉਹ ਵੀ ਪਹਿਲੀ ਵਾਰ ਆਏ ਤੇ ਇਸ ਸਭ ਨੂੰ ਮੈਂ ਫਿਰ ਕਹਾਂਗਾ ਇਹਨੂੰ ਹੈਂਡਲ ਕਰਨ ਲਈ ਅਸੀਂ ਏਅਰਪੋਰਟ ਅਥਾਰਿਟੀ ਜਿਹੜਾ ਵੀ ਉਹਨਾਂ ਦਾ ਸਟਾਫ ਸੀਗਾ ਉਹ ਵੀ ਵਧਾਈ ਦਾ ਪਾਤਰ ਹੈ ਪਹਿਲਾਂ ਕੁਝ ਔਕੜਾਂ ਆਈਆਂ ਸੋਸ਼ਲ ਡਿਸਟੈਂਸਿੰਗ ਦੀ ਗੱਲਬਾਤ ਹੋਈ ਪਰ ਇਹਨੂੰ ਸਾਰਾ ਹੈਂਡਲ ਕਰਨਾ ਜਦੋਂ ਕਿ ਇਹ ਲੋਕੀ ਸਹਿਮੇ ਹੋਏ ਸਨ ਤੇ ਉਹਨੂੰ ਹੈਂਡਲ ਕਰਕੇ ਫਿਰ ਮੈਂ ਇਹ ਵੀ ਕਹਾਂਗਾ ਨਾਲ ਦੀ ਨਾਲ ਜਿਹੜਾ ਕੰਮ ਅਸੀਂ ਸਰਕਾਰਾਂ ਕਰਦੀਆਂ ਨੇ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਦਾ ਵੀ ਅਸੀਂ ਕਹਾਂਗੇ ਕਿ ਕਿਉਂਕਿ ਉਹਨਾਂ ਨੇ ਸਾਰਾ ਲਾਕਡਾਊਨ ਦੌਰਾਨ ਜਦੋਂ ਪੁਲਿਸ ਦੀ ਤੁਸੀਂ ਇੰਨੀ ਕਾਰਵਾਈ ਦੇਖੀ ਕਿਸੇ ਨੂੰ ਜਾਣ ਨਹੀਂ ਦੇ ਰਹੇ ਉਸ ਵਿੱਚ ਕਿਸੇ ਨੂੰ ਸਾਨੂੰ ਕੋਈ ਐਸੀ ਨਿਊਜ਼ ਨਹੀਂ ਆਈ ਕਿ ਕਿਸੇ ਨੂੰ ਕੋਈ ਮੁਸ਼ਕਲ ਆਈ ਹੋਵੇ ਏਅਰਪੋਰਟ ਜਾਣ ਲੱਗਿਆ ਤੇ ਨਾਲ ਦੀ ਨਾਲ ਕੇਂਦਰ ਸਰਕਾਰ ਵੀ ਵਧਾਈ ਦੀ ਪਾਤਰ ਹੈ ਕਿਉਂਕਿ ਏਅਰਪੋਰਟ ਅਥਾਰਿਟੀ ਉਹਨਾਂ ਦੇ ਅੰਡਰ ਹੈ ਕਿ ਇਹ ਜਿਹੜੀਆਂ ਫਲਾਈਟਸ ਉਹਨਾਂ ਨੇ ਪਰਮਿਸ਼ਨ ਦਿੱਤੀ ਅੰਮ੍ਰਿਤਸਰੋਂ ਤੇ ਉਹਦੇ ਵਿੱਚ ਅਸੀਂ ਦੂਜੇ ਨੰਬਰ ਤੇ ਮਈ ਵਿੱਚ 11,000 ਤਕਰੀਬਨ ਯਾਤਰੀ ਜਿਹੜੇ ਸੀ ਅੰਮ੍ਰਿਤਸਰੋਂ ਚੜੇ ਤੇ ਇਹ ਬਹੁਤ ਵੱਡੀ ਆਈ ਥਿੰਕ ਕਹਾਂਗੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਚਲੋ ਇਹ ਸਿਚੁਏਸ਼ਨ ਐਸੀ ਹੈ ਕਿ ਅਸੀਂ ਇਹ ਨਹੀਂ ਕਹਿ ਸਕਦੇ ਰਿਕਾਰਡ ਤੋੜੇ ਜਾਂ ਕਿਸ ਤਰ੍ਹਾਂ ਪਰ ਫਿਰ ਵੀ ਸਾਨੂੰ ਮਾਣ ਹੈ ਕਿ ਇਹ ਜਿਹੜਾ ਸ੍ਰੀ ਗੁਰੂ ਰਾਮਦਾਸ ਪਹਿਲਾਂ ਦੇ ਗੁਰੂ ਸਾਹਿਬ ਦੇ ਨਾਂ ਤੇ ਇਹ ਗੁਰੂ ਰਾਮਦਾਸ ਏਅਰਪੋਰਟ ਨੇ ਇਸ ਤਰ੍ਹਾਂ ਜਿਹੜਾ ਲੋਕਾਂ ਨੂੰ ਹੈਲਪ ਕੀਤੀ ਵਾਪਸ ਕਰ ਜਾਣ ਚ। ਅੱਛਾ ਕੁਝ ਸੱਜਣ ਮੈਂ ਦੇਖਣਾ ਕੀ ਕਿੰਤੂ ਪ੍ਰਸਤੂ ਕਰਦੇ ਆ ਕਿ ਤੁਸੀਂ ਇਸ ਏਅਰਪੋਰਟ ਨੂੰ ਜਾਂ ਇਸ ਫਲਾਈਟ ਨੂੰ ਇਸ ਸਿਸਟਮ ਨੂੰ ਚਲਾਉਣ ਲਈ ਅੰਮ੍ਰਿਤਸਰ ਏਅਰਪੋਰਟ ਨੂੰ ਡਿਵੈਲਪ ਕਰ ਲਈ ਤਾਂ ਧਾਰਮਿਕ ਭਾਵਨਾ ਦੇ ਨਾਲ ਕਿਉਂ ਜੋੜਦੇ ਹੋ? ਕੁਝ ਲੋਕ ਸਾਨੂੰ ਇਹ ਸਵਾਲ ਕਰਦੇ ਨੇ। ਦੇਖੋ ਸੰਦੀਪ ਸਿੰਘ ਕੀ ਕਹਿੰਦੇ ਆ ਮੈਨੂੰ ਇਸ ਬਾਰੇ ਪਤਾ ਨਹੀਂ ਆ, ਇਸ ਸਵਾਲ ਤੇ ਉਹਨਾਂ ਨੂੰ ਵੀ ਹੈਗਾ ਨਾਲ ਹੀ ਨਾਲ, ਪਰ ਇਹ ਸਵਾਲ ਮੇਰੇ ਤੇ ਵੀ ਤੁਸੀਂ ਖੜਾ ਕਰ ਦਿਓ। ਦੇਖੋ ਐਜ਼ ਏ ਮੀਡੀਆ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਾਰੀ ਗੱਲ ਕਰੀਏ। ਗੁਰੂ ਰਾਮਦਾਸ ਸਾਹਿਬ ਦੇ ਨਾਂ ਤੇ ਦੁਨੀਆਂ ਦੇ ਇੱਕ ਵੱਡਾ ਅਜੂਬਾ ਗੋਲਡਨ ਟੈਂਪਲ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ, ਉੱਥੇ ਪਹੁੰਚ ਜਾਓ। ਇੱਕ ਜੇ ਦੂਜੀ ਦੁਨੀਆਂ ਦੇ ਤੁਸੀਂ ਮੁਲਕਾਂ ਦੇ ਵਿੱਚ ਵਿਜ਼ਿਟ ਕਰਦੇ ਹੋ ਉਹਦੇ ਵਰਡ ਦੇ ਵਿੱਚ ਇੱਕ ਫੇਮਸ ਸਿਟੀ ਆ ਅੰਮ੍ਰਿਤਸਰ। ਔਰ ਦੇਖੋ ਜੇ ਅਸੀਂ ਸਾਰੇ ਕਹਿੰਦੇ ਹਾਂ ਵੀ ਤੁਸੀਂ ਆਪੋ ਆਪਣੇ ਧਰਮਾਂ ਦਾ ਸਤਿਕਾਰ ਕਰੋ, ਤੇ ਅਸੀਂ ਜੇ ਇਸ ਦੀ ਗੱਲ ਕਰਦੇ ਹਾਂ ਕੋਈ ਮਾੜੀ ਗੱਲ ਨਹੀਂ, ਪਰ ਇਹਦੇ ਨਾਲ ਫਾਇਦਾ ਕੀ ਹੁੰਦਾ ਤੁਹਾਨੂੰ? ਤੁਸੀਂ ਇਹ ਦੇਖੋ ਕਿ ਇਹਦੇ ਨਾਲ ਵੱਡੀ ਓਪਰਚੁਨਿਟੀ ਮਿਲਦੀ ਹੈ ਤੁਹਾਨੂੰ ਡਾਇਰੈਕਟਲੀ। ਮੈਂ ਵਾਰ ਵਾਰ ਤੁਹਾਨੂੰ ਕਹਿੰਦਾ ਕਿ ਜਦੋਂ ਤੁਸੀਂ ਵਾਇਆ ਦਿੱਲੀ ਤੋਂ ਅੰਮ੍ਰਿਤਸਰ ਤੱਕ ਪਹੁੰਚਦੇ ਹੋ ਤੇ ਰੋਜ਼ ਦੇ ਕਰੋੜਾਂ ਕਰੋੜਾਂ ਰੁਪਇਆ ਜਿਹੜਾ ਤੁਸੀਂ ਬਾਹਰਲੀਆਂ ਸਟੇਟਾਂ ਨੂੰ ਦੱਸਦੇ ਹੋ, ਉਦਾਂ ਤੁਸੀਂ ਪਾਰਟੀਆਂ ਨੂੰ ਮਿਲੀਅਨ ਡਾਲਰ ਜਿਹੜੇ ਦੇ ਦਿੰਦੇ ਹੋ, 110 ਕਰੋੜ ਜਿਹੜਾ ਤੁਹਾਡਾ ਪੈਸਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੇ ਤੁਹਾਡੇ ਕੋਲ ਲਿਆ ਇਹਦੇ ਦੇਣਦਾਰ ਭਗਵੰਤ ਮਾਨ ਨੇ, ਉਹਦਾ ਤੇ ਕੋਈ ਜਵਾਬ ਨਹੀਂ ਤੁਸੀਂ ਮੰਗ ਰਹੇ, ਤੇ ਜੇ ਕੋਈ ਚੰਗੀ ਗੱਲ ਕਰਦਾ ਹੈ ਤਾਂ ਉਹਦੇ ਤੇ ਤੁਸੀਂ ਕਿੰਤੂ ਪਰੰਤੂ ਕਰਦੇ ਹੋ। ਸੁਨੀਲ ਜੀ ਮੈਂ ਕਹੂੰਗਾ ਕਿ ਤੁਸੀਂ ਜ਼ਰੂਰ ਆਪਣੀ ਟਿੱਪਣੀ ਦਿਓ। ਨਹੀਂ ਮੈਂ ਜੀ ਇਸ ਬਾਰੇ ਗੱਲ ਕਹਾਂਗਾ, ਇਸ ਅਸੀਂ ਇਹ ਹੁਣ ਇਹ ਤੇ ਸੱਚਾਈ ਹੈ ਕਿ ਇਹ ਨਗਰੀ ਜਿਹੜੀ ਹੈ ਗੁਰੂ ਰਾਮਦਾਸ ਵੱਲੋਂ ਵਸਾਈ ਗਈ। ਜੇਕਰ ਅਸੀਂ ਇਹ ਗੱਲ ਕਰੀਏ ਕਿ ਇਹ ਸਿੱਖਾਂ ਦਾ ਕਿਸ ਤਰ੍ਹਾਂ ਇਹ ਇਹ ਮੇਰੇ ਕਹਿਣ ਨਾਲ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਅੱਜ ਉਸ ਨਗਰੀ ਵਿੱਚ ਅਸੀਂ ਫਿਰ ਉਹਦਾ ਉਹਨੂੰ ਗੁਰੂ ਕੀ ਨਗਰੀ ਵੀ ਕਹਿੰਦੇ, ਅਸੀਂ ਨਹੀਂ ਕਹਿੰਦੇ, ਸਭ ਧਰਮਾਂ ਦੇ ਲੋਕ ਕਹਿੰਦੇ ਨੇ, ਭਾਰਤ ਸਰਕਾਰ ਸਾਰੇ ਜਾਣੇ ਕਹਿੰਦੇ ਨੇ। ਉਹਦੇ ਵਿੱਚ ਜਿੱਥੇ 1.5 ਲੱਖ ਬੰਦਾ ਰੋਜ਼ ਅੰਮ੍ਰਿਤਸਰ ਆਉਂਦਾ ਹੈ ਉੱਥੇ ਦੁਰਗਿਆਣਾ ਮੰਦਿਰ ਵੀ ਹੈ, ਉੱਥੇ ਵਾਹਗਾ ਬਾਰਡਰ ਲੋਕ ਜਾ ਰਹੇ ਨੇ, ਜਲਿਆਂਵਾਲਾ ਬਾਗ ਹੈ। ਸੋ ਇਹ ਇਕੱਲਾ ਅਸੀਂ ਇਹ ਨਾ ਕਹੀਏ ਕਿ ਅਸੀਂ ਹਰਿਮੰਦਰ ਸਾਹਿਬ ਦੀ ਗੱਲ ਕਰ, ਹਰਿਮੰਦਰ ਸਾਹਿਬ ਤਾਂ ਉੱਥੇ ਹੈ ਹੀ ਹੈ,
पर ये देखो कि जो पंजाब की इकोनमी है इस वक्त जो बड़ा वड्डा किसानी तो बाद इस वक्त जी एग्रीकल्चर तो बाद इंडस्ट्री इतने इन्नी टूरिज्म जोड़ा है वो इस वक्त अमृतसर सब तो अगे है सब तो वक्त टूरिस्ट जोड़ा अमृतसर आ रहा है तो वह गल्ला असं धर्म के नाते असं तो कुछ नहीं कह रहे वह सारे जोड़े ने हरिमंदर साहब या होर जो मेन थावान ने वह सारे आ रहे हैं तो इसे करके जो हैरीटेज स्ट्रीट सारा जो बनाया गया तो ये असं यह नहीं कह रहे कि धर्म के नाते असं कोई गल नहीं कर रहे इतने यह सर्वसांझी वालता का प्रतीक सारे धर्मां दे लोग वड्डी गिनती विच असीं फिर इत फैक्ट दसदे रहे कि 1.5 लाख रोज एक कल्ला कल्ला अमृतसर तो लोग नहीं आ रहे कल्ले सिख नहीं जा रहे हजारां श्रद्धालु भी आ रहे हैं पर वह दुर्गियाना मंदिर भी जा रहे हैं वह वाघा बार्डर भी जा रहे हैं सारे होर थावां ते जा रहे हैं सो इसका कोई धर्म नाल कोई एसोसीएशन नहीं है ये पर एक सच्चाई तो है कि यह जी नगरी है यह गुरु रामदास पातशाह ने खरीदी सी ते उन्होंने वसाई है ते इस करके सानू इसकी खुशी है सारियानू कि ये देखो कितना मान सारे पंजाबियानू है जी मेहरबानी जी तुसी साडी फ्रीक्वेंसी दो होर माध्यम है साडा रेडियो दा फेसबुक ऑफिशियल पेज साउथ एशियन वॉइस रेडियो एंड टीवी फेसबुक से जाके सर्च करके या फिर स्टेशन की ऐप ई आवाज मैं सुनीप जी हमेशा तुहानू नोट करदा कि तुसी सॉफ्ट कॉर्नर बहुत रखते हो पर मेरा तुहानू सवाल इस करके है कि पंजाब सरकार का की योगदान रहा हुण तक पंजाब दीआं सरकारां दा अमृतसर एयरपोर्ट नूं इंटरनेशनल पद्धर ते डिवेलप कर ली फैसिलिटी लाउण दे विच पॉजिटिव रहा हुण दी जिहड़ी कैप्टन सरकार आ उहदी की कंट्रीब्यूशन आ हाँ जी ये जी कुछ गल्लां जिस तरह कई बार जदों कोई गल आउंदी है फ्लाइट्स दी ते बड़े आराम नाल पल्ला झाड़ लिया जांदा है कि फ्लाइट्स ते एयरलाइनां ने शुरू करनी है ते फ्लाइट्स ते केंद्र सरकार ने शुरू करनी है ये मैं कहांगा कि जी सूबा सरकार आ वह बहुत कुछ कर सकती है पहली गल तो जो कारगो का काम है कारगो का काम जो फ्लाइट जा रही ने अमृतसर नौ थावान इंटरनेशनल लंडन जा रही है उस तो कारगो भेजा जाए किसानों इस काम लिए ट्रेन किया जाए असं इस हाले तक इन्नी ज्यादा स्टडी नहीं की पर हम असं हम कोशिश कर रहे हैं जो लंडन फ्लाइट शुरू हुई है उस सिर्फ बेबी कॉर्न कारगो जा रहा है पर पोटेंशियल 2009 तक बहुत वड्डी गिनती में कारगो जाता है पर इंज जाप रहा है कि इन्हों का हाले साडा जिस हिसाब में महाराष्ट्र गुवाहाटी या होर जोड़े कई एयरपोर्ट ने वह इन्होंने इस तरह उन्होंने प्लैन किया गया है कि जोड़ी कारगो है ज कोई भी चीज है उसनों भेजा जा सके दूजी गल अमृतसर तो कोई बस सर्विस नहीं हैगी दिल्ली में हजारा बसा मैं कहना पंजाब सरकार भी चला है सानू 3 साल हो गए ने हाले तक बस सर्विस नहीं आई कोई एक बस चला दें कोई इस तरह सिस्टमैटिक प्लैन हो गया असं प्लैन बना के भी दिता पर उस सिरे नहीं चढ़िया नाल दी नाल इंज लग रहा है कि जिदा अमृतसर का चलो बस स्टैंड बड़ी मुश्किल का शहर च बनिया पंजाब सरकार का बाकी होर चीजा डिवेलप करना इन्ना ध्यान नहीं लगता पर किसी तरह पता नहीं जा NRI ने खुश करने साढ़े पंजाबी बहुत डिमांड भी कर रहे हैं हर पंजाबी यह चाहता वा कि जलंधर बन जाए साडा एयरपोर्ट लुधियाने बन जाए हर पंजाबी यह गल चाह रहा है पर वो फिर यह गल भुल जाते हैं कि जेडे इस तरह कोई बस अड्डे जा इस तरह नहीं सिंपल है कि जिते शहर शहर च ही हवाई अड्डे बन जा 7 हवाई अड्डे इस वक्त पंजाब च ने बहुत उन्होंने कहते हैं वाइट एलीफेंट ये ऑलरेडी जे जे मुद्दे गल कर रहे सन कि ये जे हवाई अड्डे ने इन्हों इतों तक मैं नहीं कह रहा हाईकोर्ट ने कह दिता जी चंडीगढ़ हवाई अड्डा 1500 करोड़ लाया गया 2017 में हाईकोर्ट ने पंजाब सरकार को केंद्र सरकार को झाड़ पाई कि तुम दसो तुम 1500 करोड़ खर्च लिया इन इंटरनेशनल एयरपोर्ट बना रहे हो जे पर इतों फ्लाइट कोई चालू नहीं हुई तो तुम जो किसानों का लैंड है असं अज जंगलों की गल कर रहे जंगलों की कटाई कर लगे ने उत्थे मत्तेवाल कि जंगल उसकी कटाई हो रही किसानों की 160 एकड़ जमीन हम एक्वायर की गई है एक होर नवा अंतरराष्ट्रीय हवाई अड्डा बनाने जबकि अमृतसर में तुम सड़क या किस तरह इंफ्रास्ट्रक्चर बना के उत्थे डिवेलप्ड कारगो हैगा क्यों नहीं अज तो ही जे इन्हों इनी पोटेंशियल नजर आ रही है लुधियाने होर एयरपोर्ट तो इन्हों क्यों नहीं अज तो ही जिहड़ियां फ्लाइट जा रही सन दुबई लई सिंगापुर लई क्यों नहीं कारगो भेजा जा रहा वड्डी मात्रा में सो इस गल मैं कहांगा कि यह कोई प्लैन इन्हों का कोई नहीं है असं जो कोई घर बनाने पूरा प्लैन रखते हैं कि वो किस तरह अभी फ्यूचर देखते हैं कि कल साडे बच्चे होणगे उस हिसाब नाल अमृतसर एयरपोर्ट डिवेलप किया गया वा इहदी पोटेंशियल 45 लाख हैगी हाले सिर्फ उत्थों 25 लाख लोग जाते हैं नाल बहुत जमीन पई हुई है सो इहदी एक्सपेंशन भी हो सकती है तो यह नहीं कि असं बठिंडा भी एयरपोर्ट है हुण पठानकोट भी हैगा लुधियाने सालेवाल चल रहा आदमपुर चल रहा डोमैसटिक उत्थे हर कोई ट्राई कर रहा इतों भी चल जाए फ्लाइट इतों भी मेरे घर वड्डी गड्डी आ गुआढ़ियों के घर भी वड्डी गड्डी गुआढ़ी के घर वड्डी गड्डी मैं भी वड्डी गड्डी लैनी है सो ये लगता कोई आपस ही पंजाबी का रेस चल रही है हर कोई अपने MP नूं कह रहा कि जलंधर बना दो लुधियाने बना दो ये कोई टैक्निकल चीज जिहड़ी समझण की लोड़ हैगी
ਇਕੱਲਾ ਹਵਾਈ ਅੱਡੇ ਬਣ ਕੇ ਬਿਲਡਿੰਗਾਂ ਖੜੀਆਂ ਕਰਕੇ ਅਸੀਂ ਜਿਹੜੀ ਉਪਜਾਊ ਜ਼ਮੀਨ ਹੈ ਉਹ ਅਸੀਂ ਆਪਾਂ ਉਹਨੂੰ ਖਤਮ ਨਾ ਕਰੀਏ ਤੇ ਆਓ ਜਿਹੜੇ ਸਾਡੇ ਭਾਵੇਂ ਚੰਡੀਗੜ੍ਹ ਏਅਰਪੋਰਟ ਹੈ ਤੇ ਅੰਮ੍ਰਿਤਸਰ ਇਹਨਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਕਾਮਯਾਬ ਕਰੀਏ ਫਿਰ ਆਪਾਂ ਗਾਹ ਦੀ ਗੱਲ ਕਰੀਏ। ਲਾਸਟ ਸਵਾਲ ਹੈ ਤੁਹਾਨੂੰ ਸੁਨੀਲ ਜੀ, ਬ੍ਰੀਫ ਰੱਖਿਓ, ਤੁਸੀਂ ਮਹਿਸੂਸ ਕਰਦੇ ਹੋ ਕਿ ਅੱਜ ਵੀ ਅੰਮ੍ਰਿਤਸਰ ਏਅਰਪੋਰਟ ਨੂੰ ਖਤਮ ਕਰਨ ਦੇ ਘਟਾਉਣ ਦੇ ਪੰਜਾਬ ਦੇ ਸੀ ਪੋਲੀਟੀਸ਼ੀਅਨਾਂ ਨੂੰ, ਆਪਾਂ ਸੈਂਟਰ ਵਾਲਿਆਂ ਨੂੰ ਛੱਡ ਦਈਏ, ਉਹਨਾਂ ਦੀ ਤੇ ਹੁਣ ਪਹਿਲੇ ਨੀਤ ਦਾ ਪਤਾ ਹੈ, ਦਿੱਲੀ ਦੇ ਏਅਰਪੋਰਟ ਅਥਾਰਟੀ ਦੇ ਜਿਹੜੇ ਇੱਥੇ ਲੋਕ ਨੇ, ਖਤਮ ਕਰਨ ਦੀਆਂ ਅੰਮ੍ਰਿਤਸਰ ਏਅਰਪੋਰਟ ਨੂੰ ਘਟਾਉਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਜਾ ਰਹੀਆਂ ਤਾਂ ਕਿ ਕੋਈ ਹੋਰ ਏਅਰਪੋਰਟ ਡਿਵੈਲਪ ਕੀਤਾ ਜਾਵੇ, ਖੁਦ ਆਪਣੇ ਹੋਰ ਇਲਾਕੇ ਦੇ ਲੋਕਾਂ ਨੂੰ ਵੋਟਰਾਂ ਨੂੰ ਖੁਸ਼ ਕੀਤਾ ਜਾਵੇ? ਹਾਂਜੀ, ਮੈਂ ਕਹਾਂਗਾ ਕਿ ਜਿੱਥੇ ਤੱਕ ਅੰਮ੍ਰਿਤਸਰ ਦਾ ਕੰਸਰਨ ਆ, ਜਿੱਦਾਂ ਤੁਸੀਂ ਸਿਆਸੀ ਦੀ ਗੱਲ ਕੀਤੀ, ਸਾਨੂੰ ਬਹੁਤ ਸਹਿਯੋਗ ਮਿਲਿਆ, ਮੈਂ ਧੰਨਵਾਦੀ ਭਾਵੇਂ ਕੋਈ ਵੀ ਪਾਰਟੀ ਹੋਵੇ, ਭਾਵੇਂ ਬੀਜੇਪੀ ਭਾਵੇਂ ਕਾਂਗਰਸ ਦੇ ਜਿਹੜੇ ਐਮਪੀ ਵੀ ਨੇ ਅੰਮ੍ਰਿਤਸਰ, ਬਹੁਤ ਸਹਿਯੋਗ ਬਹੁਤ ਹੀ ਜ਼ਿਆਦਾ ਉਹ ਡਿਮਾਂਡ ਕਰਦੇ ਰਹੇ ਨੇ, ਬਾਕੀ ਜਿਹੜੇ ਸ਼ਹਿਰਾਂ ਦੇ ਚਲੋ ਉਹਨਾਂ ਦੇ ਫਰਜ਼ ਹੁੰਦਾ ਹੈ, ਪਰ ਮੈਂ ਇਹ ਬੇਨਤੀ ਕਰਾਂਗਾ, ਹਾਂ ਉਹਦੇ ਵਿੱਚ ਇਹ ਜ਼ਰੂਰ ਹੈ ਕਿ ਜਿੱਦਾਂ ਇਹ ਜੁਆਇੰਟਲੀ ਜਿਹੜੇ ਸਿਆਸੀ ਬੰਦੇ ਨੇ ਸਾਡੇ ਭਾਵੇਂ ਜਲੰਧਰ ਹੋ ਜਾਣ ਲੁਧਿਆਣੇ ਹੋ ਜਾਣ, ਜਿਸ ਤਰ੍ਹਾਂ ਉਹ ਜੁਆਇੰਟਲੀ ਡਿਮਾਂਡ ਕਰਨ ਕਿ ਅੰਮ੍ਰਿਤਸਰ ਫਲਾਈਟਾਂ ਹੋਣ, ਮੈਨੂੰ ਇਸ ਤਰ੍ਹਾਂ ਦਾ ਕੁਝ ਨਹੀਂ ਆਇਆ, ਸਾਡੇ ਅੰਮ੍ਰਿਤਸਰ ਦੇ ਲੀਡਰ ਜ਼ਰੂਰ, ਜਿਹੜੇ ਸਾਡੇ ਐਮਪੀ ਸਾਹਿਬਾਨ ਨੇ, ਐਮਐਲਏ ਤੋਂ ਮੈਂ ਕਦੇ ਸੁਣਿਆ ਨਹੀਂ ਹੈ, ਪਰ ਉਹ ਜ਼ਰੂਰ ਡਿਮਾਂਡ ਕਰਦੇ ਨੇ, ਪਰ ਮੈਂ ਇੰਨਾ ਜ਼ਿਆਦਾ ਡਿਮਾਂਡ ਨਹੀਂ ਦੇਖੀ ਕਿ ਜਲੰਧਰ ਦੇ ਐਮਪੀ ਨੇ ਲੁਧਿਆਣੇ ਦੇ ਐਮਪੀ ਨੇ, ਹੋ ਸਕਦਾ ਹੈ ਉਹ ਕਰਦੇ ਹੋਣ, ਪਰ ਜਿਸ ਤੱਕ ਮੇਰੇ ਧਿਆਨ ਵਿੱਚ ਹੈ ਅਸੀਂ ਨਹੀਂ ਦੇਖਿਆ ਕਿ ਜੁਆਇੰਟਲੀ ਕਿਸੇ ਨੇ ਕਿਹਾ ਹੋਵੇ ਕਿ ਹਾਂਜੀ ਤੁਸੀਂ ਅੰਮ੍ਰਿਤਸਰੋਂ ਫਲਾਈਟ ਚਲਾਓ, ਅਸੀਂ ਇਹਨਾਂ ਦੇ ਨਾਲ ਹਾਂ, ਨਹੀਂ ਉਹ ਆਪਣੇ ਏਅਰਪੋਰਟ ਲਈ ਡਿਮਾਂਡ ਕਰੀ ਜਾ ਰਹੇ ਨੇ, ਤੇ ਇਹ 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 ਇੰਨੀ ਕੋਈ ਤੁਸੀਂ ਸਾਨੂੰ ਜੁਆਇੰਟਲੀ, ਅਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ, ਫਿਰ ਮੈਂ ਕਹਾਂਗਾ ਭਾਵੇਂ ਸਾਨੂੰ ਲੋਕੀ ਕਹਿਣ ਕਿ ਅਸੀਂ ਅੰਮ੍ਰਿਤਸਰ ਦੀ ਗੱਲ ਕਰੀ ਜਾਂਦੇ, ਭਾਵੇਂ ਅੰਮ੍ਰਿਤਸਰ ਨਾ ਵੀ ਹੋਵਾਂ, ਅਸੀਂ ਜਦੋਂ ਜਾਂਦੇ ਹਾਂ ਹਰਿਮੰਦਰ ਸਾਹਿਬ ਜ਼ਰੂਰ ਜਾਂਦੇ ਮੱਥਾ ਟੇਕਣ, ਤੇ ਇਹ ਹੁਣ ਇਹ ਨਹੀਂ ਸਾਰੇ ਲੋਕੀ ਕਹਿੰਦੇ ਅੰਮ੍ਰਿਤਸਰ ਬਾਰਡਰ ਦੇ ਕੋਲ ਆ, ਇਹਦੇ ਵਿੱਚ ਕੋਈ ਨਹੀਂ ਹੈਗਾ, ਹਰਿਮੰਦਰ ਸਾਹਿਬ ਵੀ ਉੱਥੇ ਹੀ ਆ, ਇਹ ਨਹੀਂ ਕਿ ਹਰਿਮੰਦਰ ਸਾਹਿਬ ਵੀ ਪੰਜਾਬ ਦੇ ਵਿਚਕਾਰ ਹੈ, ਉਹ ਕਹਿੰਦਾ ਜੀ ਲੁਧਿਆਣਾ ਵਿਚਕਾਰ ਹੈ ਜੀ, ਨਹੀਂ ਇਹ ਸਭ ਚੀਜ਼ਾਂ ਟੈਕਨੀਕਲ ਪੁਆਇੰਟ ਦੇਖ ਲੈਣ, ਨਕਸ਼ਾ ਦੇਖ ਲੈਣ, ਇਸ ਤਰ੍ਹਾਂ ਕੁਝ ਨਹੀਂ ਹੈ, ਤੇ ਮੈਂ ਇਹ ਗੱਲ ਕਹਾਂਗਾ ਹਾਂਜੀ ਕੁਝ ਹੱਦ ਤੱਕ ਪੰਜਾਬ ਦੀ ਲੀਡਰਸ਼ਿਪ ਜਿਹੜੇ ਸਾਡੇ ਸਿਆਸੀ ਬੰਦੇ ਨੇ ਉਹਨਾਂ ਦਾ ਇੰਨਾ ਕੰਟਰੀਬਿਊਸ਼ਨ ਨਹੀਂ ਰਿਹਾ ਕਿ ਉਹ ਇਹ ਏਅਰਪੋਰਟ ਨੂੰ ਅੱਗਾ ਵਧਾ ਸਕਣ, ਪਰ ਮੈਂ ਧੰਨਵਾਦੀ ਹਾਂ ਆਪਣੇ ਲੀਡਰਾਂ ਦਾ ਜਿਹੜੇ ਸਾਡੇ ਅੰਮ੍ਰਿਤਸਰ ਦੇ ਨੇ ਉਸ ਡਿਮਾਂਡ ਨੂੰ ਬੜੀ ਬਖੂਬੀ ਲੈ ਕੇ ਜਾ ਰਹੇ ਨੇ। ਔਰ ਮੈਂ ਤੁਹਾਨੂੰ ਦੱਸਦਾ ਕਿ ਪਾਕਿਸਤਾਨ ਦਾ ਲਾਰਜੈਸਟ ਏਅਰਪੋਰਟ ਇੱਕ ਹੋਰ ਬਣ ਰਿਹਾ, ਉਹ ਬਾਰਡਰ ਦੇ ਬਿਲਕੁਲ ਨਾਲ ਹੀ ਆ, ਬਾਰਡਰ ਤੋਂ ਖਤਮ ਹੁੰਦਾ ਸਾਰੇ 10-15 ਮਿੰਟ ਦੀ ਡਰਾਈਵ ਤੋਂ ਉੱਪਰ ਆ, ਉਹ ਅੰਮ੍ਰਿਤਸਰ ਦੇ ਏਅਰਪੋਰਟ ਨਾਲੋਂ ਵੀ ਨੇੜੇ ਆ ਬਾਰਡਰ ਤੇ। ਇੱਕ ਗੱਲ ਮੈਂ ਸੁਨੀਤ ਸਿੰਘ ਹੋਣਾ ਕੋਲ ਜਾਇਜ ਲੈਣ ਤੋਂ ਪਹਿਲਾਂ ਬੜੀ ਠੋਕ ਕੇ ਗੱਲ ਕਹਿਣਾ ਚਾਹੁੰਦਾ ਹੈ ਕਿ ਪੰਜਾਬੀ ਉਹ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਮਲਟੀਪਲ ਬੱਸ ਅੱਡਿਆਂ ਵਰਗੇ ਏਅਰਪੋਰਟ ਚਾਹੁੰਦੇ ਹੋ, ਕਿਸੇ ਇੱਕ ਏਅਰਪੋਰਟ ਨੂੰ ਤੁਸੀਂ ਫੁੱਲ ਫਲੈਸ਼ ਏਅਰਪੋਰਟ ਚਾਹੁੰਦੇ ਹੋ, ਤੇ ਤੁਹਾਡੀ ਮਰਜ਼ੀ ਆ, ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਸਟਰੋਂਗਲੀ ਆਵਾਜ਼ ਉਠਾਉਣਾ ਪਊਗੀ। ਤੁਸੀਂ ਆਪਣੇ ਘਰ 'ਚ ਇੱਕ ਬੱਸ ਅੱਡਾ ਚਾਹੁੰਦੇ ਹੋ ਕਿ ਤੁਸੀਂ ਇੰਟਰਨੈਸ਼ਨਲ ਏਅਰਪੋਰਟ ਚਾਹੁੰਦੇ ਹੋ, ਜੇ ਪੰਜਾਬੀ ਸਾਰੇ ਮਿਲ ਕੇ ਕਹਿਣਗੇ ਲੁਧਿਆਣਾ ਹੀ ਠੀਕ ਆ ਤੇ ਅਸੀਂ ਲੁਧਿਆਣੇ ਲਈ ਵੋਟ ਪਾਵਾਂਗੇ, ਸਾਡੇ ਰੇਡੀਓ ਤੇ ਸਾਡੇ ਟੀਵੀ ਚੈਨਲ ਤੇ ਲੁਧਿਆਣੇ ਦੀ ਗੱਲ ਹੋਊਗੀ। ਜੇ ਤੁਸੀਂ ਕਹੋਗੇ ਕਿ ਪੰਜਾਬ ਨੂੰ ਸੈਂਟਰ ਪਲੇਸ ਚੰਡੀਗੜ੍ਹ ਪੈਂਦਾ ਹੈ ਤੇ ਚੰਡੀਗੜ੍ਹ ਦੀ ਆਵਾਜ਼ ਹੋਊਗੀ। ਜੇ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਆਲਰੇਡੀ ਡਿਵੈਲਪ ਏਅਰਪੋਰਟ ਅੰਮ੍ਰਿਤਸਰ ਆ, ਇਹਦੇ ਤੇ ਸਾਰੇ ਪੰਜਾਬੀ ਨੂੰ ਜ਼ੋਰ ਲੈਣਾ ਚਾਹੀਦਾ ਤੇ ਉਹਦੇ ਤੇ ਵੀ ਅਸੀਂ ਤੁਹਾਡੇ ਨਾਲ ਹੈ, ਇਹ ਤੁਸੀਂ ਫੈਸਲਾ ਕਰਨਾ ਹੈ। ਆਉਣ ਵਾਲੇ ਸਮੇਂ ਤੇ ਜ਼ਰੂਰ ਤੁਸੀਂ ਇਹਦੇ ਤੇ ਵਿਚਾਰ ਕਰਿਓ, ਅਸੀਂ ਮਹਿਸੂਸ ਕਰਦੇ ਹਾਂ ਕਿ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਸੁਨੀਲ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਗੋਡ ਬਲੈਸ ਯੂ, ਤੁਸੀਂ ਸਵੇਰੇ ਸਵੇਰੇ ਟਾਈਮ ਕਰ ਦਿਓ ਸਾਡੇ ਲਈ, ਫਿਰ ਤੇ ਕੁਝ ਕਲੋਜ਼ਿੰਗ ਰਿਮਾਰਕ ਦੇਣੇ ਆ ਤੇ ਫਿਰ ਆਪਾਂ ਤੁਹਾਡਾ ਆਉਣ ਵਾਲੇ ਸਮੇਂ 'ਚ ਗੱਲਬਾਤ ਕਰਦੇ ਰਹਾਂਗੇ। ਨਹੀਂ ਬਹੁਤ ਬਹੁਤ ਧੰਨਵਾਦ ਜੀ, ਉਹ ਉਮੀਦ ਹੈ ਕਿ ਜਿਹੜੇ ਜਿਹੜੇ ਹਾਲੇ ਵੀ ਰਿਸ਼ਤੇਦਾਰ ਜਿਸ ਤਰ੍ਹਾਂ ਫਸੇ ਹੋਏ ਨੇ ਤੇ ਉਹ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਆਪਾਂ ਆਪਣੇ ਘਰ ਜਲਦੀ ਪਹੁੰਚਣ ਤੇ ਇਸ ਜਿਹੜੀ ਸਮੱਸਿਆ ਪੂਰੀ ਜਗਤ ਵਿੱਚ ਹੋਈ ਹੈ ਸਰਬੱਤ ਦਾ ਭਲਾ ਅਸੀਂ ਮੰਗੀਏ ਤੇ ਇਸ ਤਰ੍ਹਾਂ ਆਪਣੇ ਘਰ ਘਰ ਵਾਪਸ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਥੈਂਕ ਯੂ ਵੈਰੀ ਮਚ ਸੁਨੀਤ ਸਿੰਘ ਮੰਡਾਲਾ, ਗਲੋਬਲ ਅੰਮ੍ਰਿਤਸਰ ਇਨੀਸ਼ੀਏਟਿਵ ਦੇ ਜਿਹੜੇ ਕਨਵੀਨਰ ਨੇ, ਇਸ ਵਕਤ ਅਮਰੀਕਾ ਰਹਿੰਦੇ ਨੇ ਔਰ ਆਪਣੀ ਜੋਬ ਕਰਦੇ ਨੇ ਆਈਟੀ ਸੈਕਟਰ 'ਚ ਨੇ, ਬਟ ਫਿਰ ਵੀ ਲਗਾਤਾਰ ਟਾਈਮ ਕੱਢ ਕੇ ਤੁਹਾਨੂੰ ਅਪਡੇਟ ਕਰਦੇ ਰਹਿੰਦੇ ਨੇ। ਇਹਨਾਂ ਨੇ ਪੰਜਾਬ 'ਚ ਜਾ ਕੇ ਕੋਈ ਇਲੈਕਸ਼ਨ ਨਹੀਂ ਲੜਨੀ, ਇਹਨਾਂ ਨੇ ਅਮਰੀਕਾ 'ਚ ਰਹਿਣਾ ਤੇ ਇਲੈਕਸ਼ਨ ਦਾ ਵੀ ਨਹੀਂ ਕੋਈ ਲੜਨੀ, ਤੇ ਅਸੀਂ ਰਲ ਕੇ ਸਾਰੇ ਜਣੇ ਕੰਮ ਕਰ ਰਹੇ ਹਾਂ। ਸੋ ਉਮੀਦ ਕਰਦੇ ਹਾਂ ਅਸੀਂ ਆਪਣਾ ਟਾਈਮ ਦਿੰਦੇ, ਅੱਜ ਮੇਰਾ ਟਾਈਮ ਘੱਟ ਗਿਆ। ਪੰਜਾਬ 'ਚ ਬਹੁਤ ਵੱਡੀ ਖਬਰ ਸੀ ਇੱਕ।